इंस्ट्रक्शंस दी हैं मेरे एसएचओस को फिर डीएसपीज आर बाद में वी ओ एक टाइम बाउंड सब दे विच सारीया जड़िया पेंडिंग पेंडेंसी है थोड़ी कम दी जड़ी सारी इन्वेस्टिगेशन दा प्रैक्टिकल जड़ा पुलिस वर्क है वो दी पेंडेंसी नु खत्म करिए काफी पेंडेंसी जड़ी इलेक्शंस करके ना वोट करके करके जड़ी पेंडेंसी नु खत्म करन बारे असी मिनिमम पेंडेंसी होवे ते ताकि जड़े असी जड़ा पुलिस दा रिस्पांस है सारा पॉजिटिव ते इमीडिएट रिस्पांस होवे लोकां दीआं जिहड़ियां मुश्किलां दे हल च जां क्राइम नु टैकल करन विच ते इहदे विच असी जिहड़ियां बॉर्डर एरिया दे विच जिहड़े अपने कई असी नाकाबंदियां जिहड़ियां कीतीआं होईआं उत्थे चैकिंग वधाई हुई है पेट्रोलिंग पार्टीज उह वधाईआं साडे ऑफिसर चैक कर रहे हैं मैं खुद चैक करदा ते ताकि आपां क्राइम फ्री एरिया नु अपना इस नु बनाईए ते इहदे विच जिवें आप पिछले कुछ दिनों दे विच ही जिमें असी सारा मिलूंगा भी जिमें असी स्नैचर पढ़े है जिमें सात स्नैचर पढ़े उन्होंने बरामद की जिमें मोटरसाइकिल तीन दो मोटर वगैरह तो प्लस कुछ पैसे जो नगद है वह भी बरामद किए तो एक दूसरे हाँ जी तो एक जरा मुकदमा नंबर जिम्मे 44 फाजिलका के उतों भी जोड़े कोई जोड़े जिन्होंने काफ़ी चोरिया कीतियां सगिया तो वो मोटरसाइकिल वगैरह वो जो घर चोरिया बैटरिया चोरी कर रही जो जिधर काफ़ी लोगों के रोल सौदा से क्योंकि छोटी छोटी चोरिया थान थान से हो रही उसको रोकने वास्ते जी पेट्रोलिंग जी स्पैशल नाकाबंदी गश्त है उसने उसके रिजल्ट के जोड़े मतलब जो बंदे फड़े है तो उन्होंने काफ़ी बरामदगियां हुई तो होर बरामदगी होने की भी उम्मीद है तो बाकी भी साड़ी जोड़ी जिन्हें कोई पुराने साढ़े है रिकॉर्ड के मुताबिक जो पुराने कोई इन्हें स्नैचिंग दूजे जोड़े पहला शामिल सके उन्होंने भी सारे वेरीफिकेशन अभी शुरू की है ताकि इसको क्राइम को अपने कंट्रोल किया जाए तो बिल्कुल खत्म किया जाए नशा असं स्पैशल उसकी मुहिम जो चला रहे हैं तो वो जो नशे वेचन वाले स्पैशली तो उन्होंने असी पूरा मतलब जीरो टॉलरेंस है तो सख्त तो सख्त एक्शन लवेंगे तो साड़ी आने दिनों में कार्रवाई तो महसूस भी करते सामने ट्रैफिक के मैं कल भी सारे चक्कर मार के देखे शहर के जिते जिते असी एक एस पी डी साहब के मैडम साढ़े डी एस पी है उन्होंने एक टीम भी बनाई है इन्होंने प्लस इंक्लूडिंग ऑल ऑफिसर इन्होंने मिल के तो इन्होंने जो ट्रैफिक के अपने ब्लैक स्पॉट्स है जिन्हें भी इस शहर के अपने डिस्ट्रिक्ट 10 ब्लैक स्पॉट है अपने जिन्होंने ज़्यादा एक्सीडेंट होंगे से अभी वो आइडेंटिफाई किए हुए हैं उन्होंने आइडेंटिफाई करके पहला तो उन्होंने ब्लैक स्पॉट्स के तब्दीलियां लियाने की लोड़ है जी असी कुछ फिजिकली कर सकते हैं मैनुअली की जा सकती है या उसकी कोई इंजीनियरिंग डिजाइन को चेंज करके की जा सकती है उस संबंधी इन्होंने मैं 15 दिनों के उसकी रिपोर्ट देनी है जिथे भी अपना कोई ट्रैफिक बॉटलनेक जिथे एक्सीडेंट ज़्यादा हुए जिम्मे असी ब्लैक स्पॉट जो आइडेंटिफाई किए जिथे ज़्यादा एक्सीडेंट हुए उन्होंने असी करेक्टिव मेजर्स असी आपके वालों टैंपरेरी परमानेंट दोनों तरह के जो मेजर्स असी लैन की जल्द तो जल्द उसे स्टार्ट करा ताकि वो एक्सीडेंट्स मिनीमाइज हो जाए तो एटलीस्ट जो ब्लैक स्पॉट्स है उत्थे जो कीमती जान अपन जाए अपने इतों के वासियों दिया चंगे चंगे परिवार ने मुंडे पै गया घर जीवन तबाह कर चुके ने पेरेंट्स पत्थर लाते ने जी साडे बच्चे तबाह करते चैक ले लेंगे बच्चा फाइनेंस ना देने आप दफ्तर खोले हुए जी जिथे 10% 20% ब्याज लैके पंजाब के अपने फाजिलका जिले के घटो घट उन्होंने 200 तों वध परिवार तबाह कीते ने पर अज वो शरेआम अज तक उन्होंने पुछ नहीं सकिया मेरा हर वेली क्वेश्चन होंगे दो चार दिन होंगी एक शक्ति फिर दोबारा रूटीन मैटर फिर शुरू हो जाता है हम एक आई पी एल चलता पे आई पी एल पूरे सिखर पे है फाजिलका जिले के काम चलो ये मैं चार दिन पहले ही आया सारे पास मैं आपकी जी इनफॉरमेशन इकट्ठी कर रहा एनी क्राइम
ਇਹਦਾ ਜੇ ਇਹ ਵੀ ਕ੍ਰਾਈਮ ਜੇ ਮੇਰੇ ਜਿਹੜੀ ਵੀ ਚੀਜ਼ ਨੋਟਿਸ ਆਉਂਦੀ ਹੈ ਤਾਂ ਇਮੀਡੀਏਟਲੀ ਐਕਸ਼ਨ ਵਿਲ ਵੀ ਟੇਕਨ ਅਤੇ ਇਸ 'ਤੇ ਵੀ ਮੈਂ ਆਲ ਪੁੱਟ ਅਪ ਐਸ ਪੀ ਡੀ ਸਾਹਿਬ ਨੂੰ ਅਤੇ ਦੂਸਰੀ ਟੀਮ ਲਾਉਣੀ ਆ ਤਾਂ ਐਕਸ਼ਨ ਵਿਲ ਵੀ ਸਟ੍ਰਿਕਟ ਅਤੇ ਕੱਲ੍ਹ ਵੀ ਚੰਗੇ ਚੰਗੇ ਕਰਾਉਣੇ ਲੋਕਾਂ ਦੇ ਜਿਹੜੇ ਕੋਈ ਮਾੜਾ ਬੰਦਾ ਕੰਮ ਕਰਦਾ ਜਿਹੜਾ ਕ੍ਰਾਈਮ ਕਰਦਾ ਕੋਈ ਵੀ ਹੋਵੇ ਕ੍ਰਾਈਮ ਅਤੇ ਲਾਅ ਦੇ ਸਾਹਮਣੇ ਸਾਰੇ ਬਰਾਬਰੀ ਹੈ ਐਕਸ਼ਨ ਲਿਆ ਜਾਊਗਾ ਅਤੇ ਉਹ ਸਟ੍ਰਿਕਟ ਇੰਸਟਰਕਸ਼ਨ ਦਿੱਤੀਆਂ ਗਈਆਂ ਇਹ ਮਾਈਨਿੰਗ ਦਾ ਤਾਂ ਤੁਹਾਡੀ ਇਨਫੋਰਮੇਸ਼ਨ ਆਈ ਐਮ ਵੈਰੀ ਸਟ੍ਰਿਕਟ ਅਬਾਊਟ ਦਿਸ ਗਵਰਨਮੈਂਟ ਇਜ਼ ਸਟ੍ਰਿਕਟ ਵੀ ਕੋਈ ਵੀ ਇਲੀਗਲ ਮਾਈਨਿੰਗ ਨਹੀਂ ਹੋਊਗੀ ਏਰੀਏ 'ਚ ਜਿਹੜਾ ਕੋਈ ਕਰ ਰਿਹਾ ਸੀ ਪਿਛਲੇ ਦਿਨਾਂ 'ਚ ਦੋ ਤਿੰਨ ਕੇਸ ਰਜਿਸਟਰ ਕੀਤੇ ਆ ਜਿੱਥੇ ਜਿੱਥੇ ਹੁੰਦੇ ਅਤੇ ਇਹਨਾਂ ਦਾ ਸਟ੍ਰਿਕਟਲੀ ਡੀਲ ਹੁੰਦਾ ਰਹੂਗਾ ਇਹਦੇ ਵਿੱਚ ਕੋਈ ਐਨੀਬਡੀ ਕੈਨ ਅਪਰੋਚ ਮੀ ਅਤੇ ਉਹ ਆਪਾਂ ਉਸਦੀ ਇਨਕੁਆਇਰੀ ਫਰੈਸ਼ ਇਨਕੁਆਇਰੀ ਕਰਾ ਸਕਦੇ ਮੈਂ ਆਪਦੇ ਤੌਰ 'ਤੇ ਐਸ ਪੀ ਡੀ ਸਾਹਿਬ ਜਾਂ ਕਿ ਆਫਿਸ ਨੂੰ ਕਿਸੇ ਨੂੰ ਵੀ ਬਾਤ ਕਰਕੇ ਆਉਂਦੇ ਵੀ ਸਾਡੇ ਕੋਲ ਕੁਛ ਲੋਕ ਆ ਵੀ ਰਹੇ ਆ ਜਿਹੜੇ ਰੂਟੀਨ ਦੇ ਵਿੱਚ ਜਿਵੇਂ ਆਉਂਦਾ ਜੇ ਕਿਸੇ ਦੇ ਨਾਲ ਕੋਈ ਧੱਕਾ ਹੋਇਆ ਹੁੰਦਾ ਗਲਤ ਕੇਸ ਰਜਿਸਟਰ ਹੁੰਦਾ ਉਸ 'ਤੇ ਐਕਸ਼ਨ ਲੈ ਕੇ ਰੈਮਡੀ ਕੀਤੀ ਜਾਂਦੀ ਹੈ ਕੇਸ ਕੈਂਸਲ ਵੀ ਕੀਤੇ ਜਾਂਦੇ ਜੇ ਗਲਤ ਹੋਵੇ ਉਹ ਐਨੀਬਡੀ ਇਜ਼ ਵੈਲਕਮ ਜਦੋਂ ਮਰਜ਼ੀ ਆਉਣ ਉਹ ਦੱਸਣ ਅਤੇ ਅਸੀਂ ਆਪਦੇ ਤੌਰ 'ਤੇ ਵੀ ਜਿਹੜੇ ਸਾਡੇ ਆਫਿਸਰ ਉਹਨਾਂ ਨੂੰ ਮੈਂ ਕਿਹਾ ਵੀ ਉਹ ਚੈੱਕ ਕਰਨ ਜੇ ਕਿਸੇ ਦੇ ਕੋਈ ਗਲਤ ਕੇਸ ਰਜਿਸਟਰ ਕੀਤੇ ਹੋਏ ਜੇ ਕੋਈ ਹੈ ਤਾਂ ਉਹ ਦੈਟ ਇਜ਼ ਰੋਂਗ ਦੇ ਅਪਾਰਟ ਇੱਕ ਮਿੰਟ ਸਰ ਡੀ ਐਸ ਪੀ ਪੁਲਿਸ ਲੇਵਲ ਥੱਲੇ ਲੇਵਲ ਦਾ ਕੁਸ਼ਚਨ ਕਿ ਜਿਸਨ ਨੇ ਟ੍ਰੈਫਿਕ ਬਣ ਗਿਆ ਫਾਜ ਦਾ ਸ਼ਹਿਰ ਦੀ ਗਊਸ਼ਾਲਾ ਰੋਡ ਹੈ ਜਿਹਨੂੰ ਜਿਸਨ ਲਾਲ ਬੱਤੀ ਚੌਂਕ ਤੋਂ ਲੈ ਕੇ ਆਪਣੇ ਸਾਥੀ ਚੌਂਕ ਤੱਕ ਸ਼ਾਮ ਨੂੰ ਇੱਥੇ ਨਾ ਵੀ ਮੁੰਡੇ ਗੁੜੀਆਂ ਮੋਟਰਸਾਈਕਲ ਦੇ ਪਟਾਕੇ ਵਜਾਉਂਦੇ ਚਾਰ ਚਾਰ ਚੜੇ ਇੱਥੇ ਵੀ ਲੜਕੀਆਂ ਦੇਖਣ ਨੂੰ ਜਾਂਦੀਆਂ ਬੱਚਾ ਬੱਚਿਆਂ ਦੇ ਜਮ੍ਹਾਂ ਦਾ ਲੇਡੀ ਹੁੰਦਾ ਇਹਦਾ ਬੁਰਾ ਹਾਲ ਕਰ ਦਿੰਦੇ ਨੇ ਤਿੰਨ ਚਾਰ ਚੌਂਕ ਕਰਦੇ ਬੜਾ ਲੇਡੀ ਦੇ ਇੱਕ ਚਾਰ ਸਾਡਾ ਲੜਕੇ ਜਿਸ ਤਰ੍ਹਾਂ ਹੁੰਦੇ ਚਾਰ ਤਿੰਨ ਦਿਨ ਮੋਟਰਸਾਈਕਲਾਂ ਵੀ ਹੁੰਦੇ ਨੇ ਕੋਈ ਵੀ ਉਸ ਪੰਜਾਬ ਰੈਡ ਲਾਈਟ ਨੂੰ ਲੈ ਕੇ ਤੱਕ ਕੋਈ ਪੁਲਿਸ ਜਵਾਨ ਸੜਕ ਤੱਕ ਨਹੀਂ ਹੁੰਦਾ ਇਹ ਤੁਸੀਂ ਆਹ ਮੇਰੇ ਨੋਟਿਸ ਆ ਗੱਲ ਲਿਆਉਂਦੀ ਹੈ ਕੱਲ੍ਹ ਮੈਂ ਸਾਰੇ ਸ਼ਹਿਰ ਦਾ ਚੱਕਰ ਵੀ ਲਾਇਆ ਸੀ ਅਤੇ ਅਲੱਗ ਅਲੱਗ ਜਗ੍ਹਾ 'ਤੇ ਮੈਂ ਨੋਟ ਕੀਤਾ ਜਿਹੜੀਆਂ ਚੀਜ਼ਾਂ ਉੱਥੋਂ ਟ੍ਰੈਫਿਕ ਦੇ ਐਂਗਲ ਤੋਂ ਠੀਕ ਕਰਨ ਵਾਲੀਆਂ ਅਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਪਬਲਿਕ ਦੇ ਤੌਰ 'ਤੇ ਆਪਾਂ ਐਜ਼ ਅ ਲੋਕਲ ਇੱਥੇ ਸ਼ਹਿਰੀਆਂ ਦੇ ਨਾਲ ਗੱਲਬਾਤ ਕਰਕੇ ਠੀਕ ਕਰਨਾ ਸੀ ਉਹ ਆਉਂਦੇ ਦਿਨਾਂ 'ਚ ਆਪਾਂ ਉਹ ਸਾਰੇ ਕਰੈਕਟ ਈਵਨ ਡੀ ਸੀ ਸਾਹਿਬ ਨਾਲ ਮੇਰੀ ਗੱਲ ਹੋ ਚੁੱਕੀ ਆ ਉਹ ਆਪਾਂ ਕਰੈਕਸ਼ਨ ਕਰਾਂਗੇ ਸਿਸਟਮ ਦੇ ਵਿੱਚ ਸਰ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਫਾਜ਼ਿਲਕਾ ਦੀ ਪੂਰੇ ਜ਼ਿਲ੍ਹੇ ਦੇ ਵਿੱਚ ਟੂ ਵੀਲਰ ਚੋਰੀ ਦੀ ਬੜੀ ਪ੍ਰੋਬਲਮ ਹੈ ਲੋਕ ਬੜੇ ਟ੍ਰਸਟ ਨੇ ਇਸ ਤੋਂ ਬੜੇ ਐਜੂਕੇਸ਼ਨ ਕਰਨ ਦੇ ਵੀ ਮੂਡ 'ਚ ਨੇ ਜਿਹੜੀ ਬਾਈਕ ਚੋਰੀ ਦੀ ਅਕਸਰ ਜਿਹੜੇ ਬੈਂਕਸ ਤੋਂ ਹੋਸਪਿਟਲਸ ਤੋਂ ਬਾਹਰੋਂ ਤੋਂ ਅਕਸਰ ਬਾਈਕ ਚੋਰੀ ਹੁੰਦੀ ਹੈ ਇਹ ਬੜੀ ਵੱਡੀ ਸਮੱਸਿਆ ਆਮ ਵਰਗ ਵਾਸਤੇ ਖਾਸ ਕਰ ਮੀਡੀਓਕਰ ਫੈਮਿਲੀ ਵਾਸਤੇ ਬਿਲਕੁਲ ਜੀ ਇਹ ਮੇਰੇ ਵੀ ਧਿਆਨ ਚਾਹੀਏ ਜਿਹੜੀ ਟੂ ਵੀਲਰਸ ਦੀ ਅਤੇ ਸੈਕਿੰਡਲੀ ਇਹਦੇ ਵਿੱਚ ਸਾਡੇ ਕੋਲ ਸਾਰੇ ਥਾਣਿਆਂ ਦੇ ਵਿੱਚ ਮੈਂ ਕੁਛ ਥਾਣੇ ਜਿਵੇਂ ਚੈੱਕ ਕੀਤੇ ਆ ਉਹਦੇ ਵਿੱਚ ਚੋਰੀ ਦੇ ਰਿਕਵਰਡ ਰਿਕਵਰਡ ਵਹੀਕਲਸ ਬਹੁਤ ਖੜੇ ਆ ਅਤੇ ਮੈਂ ਉਸ ਸੰਬੰਧੀ ਸਾਰਿਆਂ ਨੂੰ ਇੰਸਟਰਕਸ਼ਨਸ ਦਿੱਤੀਆਂ ਸਾਰੇ ਐਸ ਐਚ ਓ ਨੂੰ ਵੀ ਐਟਲੀਸਟ ਉਹਨਾਂ ਦਾ ਚੈਸੀ ਨੰਬਰ ਇੰਜਨ ਨੰਬਰ ਸਾਰਿਆਂ ਨਾਲ ਆਪਾਂ ਸ਼ੇਅਰ ਕਰੀਏ ਅਤੇ ਆਲੇ ਦੁਆਲੇ ਦੇ ਡਿਸਟ੍ਰਿਕਟਸ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਵੀ ਅਸੀਂ ਸ਼ੇਅਰ ਕਰ ਰਹੇ ਹਾਂ ਦੁਬਾਰਾ ਤੋਂ ਪਹਿਲਾਂ ਵੀ ਕੀਤਾ ਹੁੰਦਾ
ਉਹ ਕਈ ਵਾਰ ਐਵੇਂ ਰੂਟੀਨ ਦੇ ਵਿੱਚ ਜੇ ਟੇਕਅਪ ਹੋ ਜਾਂਦਾ ਅਸੀਂ ਇਸ ਨੂੰ ਇੱਕ ਪ੍ਰੋਪਰ ਫਿਜ਼ੀਕਲੀ ਬੰਦਾ ਭੇਜ ਕੇ ਜਿਹੜੇ ਸਾਰੇ ਉੱਥੇ ਮੈਚ ਕਰਕੇ ਆਉਣਗੇ ਆਪਣੇ ਜਿਹੜਾ ਡੇਟਾ ਹੈਗਾ ਔਨਲਾਈਨ ਵੀ ਮੈਚ ਕਰਨਗੇ ਜਿੱਥੇ ਇੰਜਨ ਨੰਬਰ ਚੈਸੀ ਨੰਬਰ ਕਈ ਵਾਰੀ ਆਪਣੇ ਰਿਕਵਰ ਹੋਏ ਹੁੰਦੇ ਆ ਐਟਲੀਸਟ ਇੰਨੇ ਇੰਨੇ ਕੁ ਮੋਟਰਸਾਈਕਲ ਟੂ ਵੀਲਰ ਖੜ੍ਹੇ ਜਿਹੜੇ ਰਿਕਵਰ ਵੀ ਕੀਤੇ ਹੋਏ ਆ ਪੁਲਿਸ ਵੱਲੋਂ ਉਹ ਉਹੀ ਜਿਹੜੇ ਆਪਾਂ ਪ੍ਰੋਪਰਲੀ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਜਿਹੜੇ ਉਹਨਾਂ ਦੇ ਓਨਰਸ ਆ ਉਹਨਾਂ ਨੂੰ ਪਹੁੰਚਾਵਾਂਗੇ ਅਤੇ ਸੈਕੰਡਲੀ ਜਿਹੜੀ ਤੁਸੀਂ ਚੋਰੀ ਦੀ ਗੱਲ ਕਰ ਰਹੇ ਹੋ ਇਸ ਦੀ ਟੂ ਵੀਲਰਸ ਦੇ ਚੋਰ ਜਿਵੇਂ ਇੰਨੇ 'ਚ ਵੀ ਬੜੇ ਇਹਨਾਂ ਤੋਂ ਮੋਟਰਸਾਈਕਲ ਚੋਰੀ ਦੇ ਆਪਾਂ ਰਿਕਵਰ ਕੀਤੇ ਆ ਅਤੇ ਜਿਹੜੀਆਂ ਚੋਰੀਆਂ ਰੋਕਣ ਸੰਬੰਧੀ ਇਹ ਸੰਬੰਧੀ ਵੀ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਪੈਟਰੋਲਿੰਗ ਵਗੈਰਾ ਉਹਨੂੰ ਇਨਕਰੀਜ਼ ਕੀਤਾ ਹੈ ਉਸ ਨੂੰ ਇਨਕਰੀਜ਼ ਕਰਨ ਦੇ ਨਾਲ ਸਾਡਾ ਇਹਨਾਂ ਸਾਰੇ ਕ੍ਰਾਈਮਸ ਦੇ ਵਿੱਚ ਕਾਫੀ ਉਹਦੇ 'ਚ ਮਤਲਬ ਇੰਪਰੂਵ ਹੋਇਆ ਵੀ ਘੱਟ ਹੋਏ ਕ੍ਰਾਈਮਸ ਅਤੇ ਆਪਾਂ ਹੋਰ ਇਹਨਾਂ ਦੇ ਤਰੀਕੇ ਕੱਢਾਂਗੇ ਜੇ ਸਭ ਤੋਂ ਵੱਡੀ ਤ੍ਰਾਸਦੀ ਦੀ ਗੱਲ ਇਹ ਹੈ ਜੀ 50% ਲੋਕ ਜਿਹੜੇ ਨੇ ਪੀੜਿਤ ਹੁੰਦੇ ਨੇ ਮਤਲਬ ਅਸੀਂ ਕੰਪਲੇਂਟ ਲਿਖਾਉਣ ਨਹੀਂ ਜਾਂਦੇ ਵੀ ਉਹਨਾਂ ਦੇ ਮਾਇੰਡ 'ਚ ਹੁੰਦਾ ਵੀ ਕਿਹੜਾ ਸਾਨੂੰ ਮਿਲਣਾ ਹੈ ਮੈਂ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਇਹ ਕਹਿ ਰਿਹਾ ਸੀ ਵੀ ਤੁਹਾਡੀ ਵੀ ਕੋਪਰੇਸ਼ਨ ਦੀ ਲੋੜ ਹੈ ਅਤੇ ਸਾਨੂੰ ਸਾਰੀ ਪਬਲਿਕ ਦੀ ਕੋਪਰੇਸ਼ਨ ਦੀ ਲੋੜ ਹੈ ਤਾਂ ਕਿ ਆਪਾਂ ਮਿਲ ਕੇ ਵੀ ਸ਼ੁੱਡ ਮੇਕ ਅ ਵੈਰੀ ਗੁੱਡ ਸਿਸਟਮ ਜਿਹਦੇ ਵਿੱਚ ਰਿਸਪੋਂਸਿਵ ਐਡਮਿਨਿਸਟ੍ਰੇਸ਼ਨ ਸਾਡੀ ਪੁਲਿਸ ਐਡਮਿਨਿਸਟ੍ਰੇਸ਼ਨ ਰਿਸਪੋਂਸਿਵ ਹੋਵੇ ਲੋਕ ਆਉਣ ਲੋਕਾਂ ਨੂੰ ਲੱਗੇ ਵੀ ਅਸੀਂ ਆਪਣੀਆਂ ਜਿਹੜੀਆਂ ਦੁੱਖ ਤਕਲੀਫਾਂ ਈਜ਼ੀਲੀ ਇਹਨਾਂ ਨੂੰ ਦੱਸ ਸਕਦੇ ਹਾਂ ਵੀ ਇਹ ਵੀ ਸਾਡੇ ਭੈਣ ਭਰਾ ਹੈ ਅਤੇ ਇਹਨਾਂ ਨੇ ਸਾਡੀਆਂ ਅਤੇ ਸਾਡੀ ਡਿਊਟੀ ਬਣਦੀ ਹੈ ਵੀ ਆਪਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਅਤੇ ਜਿਹੜੀ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਉਸ ਨੂੰ ਆਪਾਂ ਲੀਗਲ ਤਰੀਕੇ ਦੇ ਨਾਲ ਹੱਲ ਕਰੀਏ ਸਰ ਸ਼ਹਿਰ ਦੇ ਵਿੱਚ ਗੁੰਡਾਗਰਦੀ ਕਾਫੀ ਹੋ ਚੱਲੀ ਹੈ ਅਕਸਰ ਹੀ ਵੇਖਣ ਨੂੰ ਮਿਲਦਾ ਕਿ ਲੜਾਈ ਝਗੜੇ ਦੇ ਕੇਸ ਆਉਂਦੇ ਨੇ ਬੀਤੇ ਦਿਨੇ ਵੀ ਇੱਕ ਪ੍ਰੇਮ ਗਲੀ ਦੇ ਵਿੱਚ ਵੇਅਰ ਹਾਊਸ ਦੇ ਕਰਮਚਾਰੀ ਦੇ ਨਾਲ ਕੁੱਟਮਾਰ ਹੋਈ ਸੀ ਗੁੰਡਾਗਰਦੀ ਕਰਨ ਵਾਲਿਆਂ ਦੇ ਖਿਲਾਫ ਕਿਸ ਤਰ੍ਹਾਂ ਦਾ ਰੁੱਖ ਰਹੇਗਾ ਸਰ ਦੇਖੋ ਜੀ ਗੁੰਡਾਗਰਦੀ ਵਾਲਿਆਂ ਦੇ ਨਾਲ ਤਾਂ ਟੋਟਲ ਸਖਤੀ ਹੈ ਉਹਨਾਂ ਦੇ ਨਾਲ ਇੱਕ ਪਰਸੈਂਟ ਵੀ ਕੋਈ ਉਹਨਾਂ ਦੇ ਨਾਲ ਨਰਮੀ ਨਹੀਂ ਵਰਤੀ ਜਾਊਗੀ ਜੀ ਇਹ ਮੈਂ ਤੁਹਾਡੇ ਰਾਹੀਂ ਵੀ ਮੈਸੇਜ ਦੇਣਾ ਚਾਹੁੰਦਾ ਜਿਹੜਾ ਕਿ ਆਪਦੇ ਆਪ ਨੂੰ ਇਸ ਸਮਝਦਾ ਵੀ ਅਸੀਂ ਕੋਈ ਗੁੰਡਾਗਰਦੀ ਕਰ ਸਕਦੇ ਹਾਂ ਉਹ ਆਉਂਦੇ ਦਿਨਾਂ 'ਚ ਸਾਵਧਾਨ ਹੋਵੇ ਉੱਥੇ ਬਹੁਤ ਸਟ੍ਰਿਕਟ ਐਕਸ਼ਨ ਹੋਊਗਾ ਟੋਟਲੀ ਲੀਗਲ ਬਟ ਵੈਰੀ ਸਟ੍ਰਿਕਟ ਐਕਸ਼ਨ ਅਤੇ ਅਸੀਂ ਸਾਡੇ ਵੱਲੋਂ ਮਤਲਬ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ ਅਸੀਂ ਵਿਲ ਗਿਵ ਯੂ ਅ ਵੈਰੀ ਕੰਫਰਟੇਬਲ ਅਤੇ ਕ੍ਰਾਈਮ ਫ੍ਰੀ ਇਨਵਾਇਰਮੈਂਟ ਮੈਂ ਬੇਨਤੀ ਕਰਨਾ ਚਾਹੁੰਦਾ ਸੀ ਜਿਹੜੇ ਤੁਸੀਂ ਇਸ ਸਨੈਚਰਸ ਨੇ ਮੋਬਾਈਲ ਦੇ ਦੂਸਰੀ ਗੱਲ ਉਹ ਰਾਤ ਨੂੰ ਵੀ ਜਦੋਂ ਗਸ਼ਤ ਕਰਦੀ ਹੈ ਜਾਂ ਦਿਨੇ ਗਸ਼ਤ ਕਰਦੀ ਹੈ ਉਹ ਹੁਟਰ ਮਾਰਦੀ ਆਉਂਦੀ ਹੈ ਹੁਟਰ ਮਾਰਨ ਵਿੱਚ ਉਲਟਾ ਇਹ ਸਮਝਿਆ ਜਾਂਦਾ ਹੈ ਵੀ ਜਿਹੜਾ ਕੋਈ ਸਮਾਜਿਕ ਤੱਤਰ ਹੈ ਉਲਟਾ ਉਹ ਕੋਰਟ ਲੈ ਲਏਗਾ ਇਸ ਚੀਜ਼ ਨੂੰ ਤੁਸੀਂ ਆਪਦੇ ਲੈਵਲ